ब्रेक तो बाद आप सबका एक बार फिर तो स्वागत है। सिंह साहब, साढ़े सिखा के बीच भी जमात हैगी जी सैपरेट सिख स्टेट की गल करती है, तो किन्ना को जायज़ है कि उन्होंने ये डिमांड तो किन्नी की पॉसिबिलिटी हैगी है उन्होंने डिमांड के? ये जी डिमांड हैगी और लोगों के फ्रस्ट्रेशन के निकली है, लोगों इन्ना दबाया गया है, इन्ने जुल्म होए है, कतल होए है, इन्ना लुटिया मारिया कुटिया गया है, इन्नी धर्म की हानि की गई है कि उन्होंने लगता है भी इस तरह नाल करके असी इस सिचुएशन के स्केप कर सकते हैं और इस दे उत्ते डिपेंडेंट है ये डिमांड। हुण ये डिमांड जिहड़ी हैगी एक नेशन स्टेट के उत्ते नेशन स्टेट के कॉन्सैप्ट के उत्ते बेस्ड है। नेशन स्टेट का जिहड़ा कॉन्सैप्ट है वो सारी दुनिया के डिसक्रेडिट हो चुका है। उसकी बेसिस ये है कि एक टेरिटरी दे विच एक लैंग्वेज बोलने वाले एक रेस दे आदमी रहिंदे ने और उन्होंने अपने आप दे उत्ते राज करन दा अधिकार होना चाहिए, लेकिन ये रियलिटी किते भी नहीं है। यूरोप दे विच चले जाओ तुसीं, उत्थे भी कई एथनिसिटीज एक मुल्क दे विच रहिंदियां, तां जिहड़ियां वो छोटियां एथनिसिटीज एक फ्रांस दे विच रहिंदियां जां जिहड़ी स्पेन दे विच मुसलमानों ने 800 साल राज किया उत्थे उन्होंने जी कॉलोनी कॉलोनीज है दूसरिया है, उन्होंने लोगों के अधिकार क्यों नहीं फिर इन्हों के बराबर? उन्होंने भी यही मिलना चाहिए जो इन्हों मिल रहा, जो फ्रांस जो मेन स्ट्रीम फ्रेंच लोग होंगे उन्होंने भी यही कुछ प्राप्त होना चाहिए, जो वो अपने आप वास्ते क्लेम कर रहे हैं उन्होंने दूसरे को भी देना चाहिए, फिर नेशन स्टेट का कॉन्सैप्ट होल्ड नहीं करता। दूसरी गल ये हैगी कि नेशन स्टेट की जड़ी बेसिक रिक्वायरमेंट है वो सॉवरेनिटी है। एबसोल्यूट सॉवरेनिटी अजकल किसी मुल्क दे कोल नहीं हैगी, हर एक मुल्क नू कई चीज़ों ने बाइंड किया होया है, जिस तरह के यूएनओ दी रेजोल्यूशन सन गियां, जिस तरह कमिटमेंट सन गियां, इन्होंने कई सारे यूएनओ दे जिहड़े सिद्धांत हन गए उन्होंने दस्तखत किए हुए हैं, उन्होंने फॉलो कर कन्वेंशन अगेंस्ट टॉर्चर है 100 मुल्कों ने साइन की हुई है। हुण वो सॉवरन जे सॉवरन मुल्क होवे तो वह कहे कि जी साडी मर्जी असीं टॉर्चर करांगे नहीं करांगे। हुण जिहड़ा समाज की डिवेलपमेंट जिहड़ी लोगों की अध्यात्मवाद की डिवेलपमेंट हो चुकी है इस हद तक हो चुकी है कि वो यूनीवर्सल ह्यूमन राइट्स नूं रिकगनाइज करते हैं, उन्होंने वायलेट कोई भी नहीं कर सकता, चाहे वह इस हद तक कोई सॉवरन नहीं, कोई मुल्क सॉवरन नहीं, जिहड़ा वायलेट करता वो उसनों उहदा खमियाजा भुगतना पएगा किसी ना किसी तरीके। जे हुण चाइना दे विच हुंदे आ तां वो अमरीका कहिंदा भी इह इहनां नूं सैंक्शन करो, जे ईरान दे विच ह्यूमन राइट्स वायलेट हुंदे आ देर आर अदर बॉडीज़ टू लुक आफ्टर। सो यह जिहड़ा हैगा कॉन्सैप्ट कि जी खालिस्तान दी कॉन्सैप्ट भी ये नेशन स्टेट दे उत्ते बेस्ड है। दूसरी गल ये कि जिहड़ी खालिस्तान दी कॉन्सैप्ट है इस नूं किस आदमी ने प्रचारिया? सब तो पहला रेजोल्यूशन जिहड़ी हुई है खालिस्तान दे बारे या सिखिस्तान या जो भी उन्होंने वर्ड्स यूज़ किए वो कम्युनिस्ट पार्टी ऑफ इंडिया ने की थी 1947 तो पहला, क्योंकि रशिया दे विच रेवोल्यूशन आ गई सी और उन्होंने एक कॉन्सैप्ट मूड की सी कि जी सारिया जिहड़ियां एथनिसिटीज हन गईयां इन्हां नूं आज़ाद होना चाहिए, उन्होंने उस दे उत्ते बेस करके किया सी भी इत्थे भी हिंदुस्तान दे विच भी खालिस्तान बनना चाहिए। हुण जिहड़ा इह लफ्ज़ है इस लफ्ज़ नूं लै के अज हिंदुस्तान जिहड़ा है ये डर नाल सहमिया होया है। इन्होंने जिस वेले पाकिस्तान बन गया इन्होंने सारे लोगों को डराया होया है कि जी सारे जिहड़े मुल्क नूं तोड़ना चाहुंदे आ, असीं आ सिर्फ जिहड़े हिंदू जिहड़े कि इस नूं कायम रखना चाहुंदे आ। ये सारा कुछ गलत है क्योंकि हिंदू भी एक कोई ऐसी जमात नहीं है जिहड़ी कि सारे इकट्ठे होणगे, जिहड़े शिव दे उपासक हन गए वो कृष्ण दे नाल उपासकां नाल बहुते संबंध रखण दे हक दे विच नहीं, हालांकि इस तरह की है हेजमोनिक एक सिद्धांत हिंदू धर्म का ये स्थापित करने की कोशिश कर रहे हैं, लेकिन अजे तक ऐसी पोजिशन नहीं है। हुण जिहड़े हरिजन होणगे या दलित होणगे इन्हां दा मेन हिंदू समाज के नाल कोई तलक नहीं, अज भी जिहड़े उन्हां दे लीडर होणगे कांचा लैया लै लो दूसरा दलित वॉयस वाला
ਲੈ ਲਓ ਜੇ ਜਿਹੜੇ ਵੀ ਲੋਕ ਉਹਨਾਂ ਦੇ ਲੀਡਰ ਹਨਗੇ ਉਹ ਕਹਿੰਦੇ ਆ ਸਾਡਾ ਹਿੰਦੂ ਧਰਮ ਦੇ ਨਾਲ ਕੋਈ ਤਲਕ ਨਹੀਂ। ਅੰਬੇਡਕਰ ਵੀ ਇਹੀ ਗੱਲ ਕਹਿੰਦਾ ਸੀਗਾ। ਸੋ ਇਹ ਵੀ ਕੋਈ ਐਸੀ ਮੈਜੋਰਿਟੀ ਨਹੀਂ ਹੈ ਕਿ ਇਹ ਨੇਸ਼ਨ ਸਟੇਟ ਬਣਾਉਣ ਦੇ ਕਾਬਿਲ ਹੋਣ। ਇਹ ਜਿਹੜਾ ਸਾਰਾ ਇਸ ਕਿਸਮ ਦੀਆਂ ਗੱਲਾਂ। ਫਿਰ ਦੂਸਰੀ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸਟੱਡੀ ਕਰੋ ਤਾਂ ਉੱਥੇ ਕੀ ਹੈ, ਉੱਥੇ ਇੱਕ ਕਿਸੇ ਵੀ ਆਦਮੀ ਨੂੰ ਅਧਿਕਾਰ ਹੈ ਕਿ ਉਹ ਦੂਸਰਿਆਂ ਉੱਤੇ ਰਾਜ ਕਰੇ। ਇਸ ਤਰ੍ਹਾਂ ਦਾ ਅਧਿਕਾਰ ਕਿਸੇ ਨੂੰ ਨਹੀਂ ਦਿੱਤਾ ਗਿਆ। ਫਿਰ ਜਿਹੜੇ ਇਹ ਖਾਲਿਸਤਾਨ ਦੀਆਂ ਗੱਲਾਂ ਕਰਦੇ ਨੇ, ਇਹ ਨਹੀਂ ਦੱਸਦੇ ਕਿ ਉਹਨਾਂ ਦੀ ਕੌਨਸਟੀਟਿਊਸ਼ਨ ਕਿਸ ਤਰ੍ਹਾਂ ਦੀ ਹੋਏਗੀ, ਉਹਦੇ ਵਿੱਚ ਜਿਹੜੇ ਦੂਸਰੇ ਲੋਕ ਹਨ ਉਹਨਾਂ ਦੇ ਕੀ ਅਧਿਕਾਰ ਹੋਣਗੇ, ਉਸ ਸਟੇਟ ਦੀ ਇਹਨਾਂ ਨੂੰ ਕਿਉਂ ਲੋੜ ਹੈ, ਕਿਸ ਤਰ੍ਹਾਂ ਨਾਲ ਉਹ ਜਿਹੜਾ ਇਹ ਹੈ ਇੱਥੋਂ ਦੀ ਇਕੋਨਮੀ ਨੂੰ ਇੰਪਰੂਵ ਕਰੇਗੀ, ਕਿਸ ਤਰ੍ਹਾਂ ਨਾਲ ਉਹ ਵਾਇਬਲ ਹੋ ਕੇ ਅਤੇ ਇਸ ਆਪਣਾ ਜਿਹੜਾ ਅਸਲ ਨੇਸ਼ਨ ਦੀ ਕਮਿਟੀ ਦੇ ਵਿੱਚ ਕਿਵੇਂ ਆਪਣਾ ਸਥਾਨ ਹਾਸਿਲ ਕਰੇਗੀ, ਇਹ ਸਾਰਾ ਕੁਛ ਨਹੀਂ ਦੱਸਦੇ। ਜੇ ਮੈਂ ਵੱਡਾ ਲੰਬਰਦਾਰ ਅੱਜ ਕੱਲ੍ਹ ਇਹ ਬਣਿਆ ਹੋਇਆ ਸਿਮਰਨਜੀਤ ਸਿੰਘ ਮਾਨ, ਮੈਂ ਇਸ ਨੂੰ ਇਸ ਦੀ ਇੱਕ ਚਿੱਠੀ ਛਾਪੀ ਸੀ ਜਿਹਦੇ ਵਿੱਚ ਇਹ ਕਹਿੰਦਾ ਹੈ ਕਿ ਮੈਂ ਹਿੰਦੁਸਤਾਨ ਦਾ ਵਫ਼ਾਦਾਰ ਹਾਂ ਔਰ ਮੈਂ ਸੰਵਿਧਾਨ ਨੂੰ ਮੰਨਦਾ। ਜਿਸ ਵੇਲੇ ਇਸਨੇ ਜੇਲ੍ਹ ਦੇ ਵਿੱਚੋਂ ਨਿਕਲ ਕੇ ਆਇਆ ਅਕਾਲ ਤਖ਼ਤ ਦੇ ਉੱਤੇ, ਸਭ ਤੋਂ ਪਹਿਲੇ ਸਪੀਚ ਦੇ ਵਿੱਚ ਇਸਨੇ ਇਹੀ ਕਿਹਾ ਸੀਗਾ ਕਿ ਜਿਹੜਾ ਵੀ ਸਿੱਖ ਹਨਗੇ ਸਾਡੇ, ਇਹਨਾਂ ਨੇ ਸੰਵਿਧਾਨ ਦੀ ਸਟੱਡੀ ਨਹੀਂ ਕੀਤੀ। ਕਿਉਂਕਿ ਮੇਰੇ ਕੋਲ ਬੜਾ ਟਾਈਮ ਸੀਗਾ, ਮੈਂ ਇੰਡੀਅਨ ਕੌਨਸਟੀਟਿਊਸ਼ਨ ਦੀ ਸਟੱਡੀ ਕੀਤੀ ਹੈ, ਉਸ ਦੇ ਵਿੱਚ ਸਾਰਾ ਕੁਛ ਮੌਜੂਦ ਹੈ ਜੋ ਸਾਨੂੰ ਮਿਲਣਾ ਚਾਹੀਦਾ ਅਤੇ ਸਾਨੂੰ, ਯਾਨੀ ਇਸ ਤਰ੍ਹਾਂ ਦੀਆਂ ਗੱਲਾਂ ਇਹ ਕਰਦੇ ਨੇ। ਔਰ ਜਿਸ ਵੇਲੇ ਇਹਨਾਂ ਨੇ ਕੋਈ ਐਡਵਾਂਟੇਜ ਲੈਣਾ ਹੁੰਦਾ ਜਾਂ ਜਿਸ ਵੇਲੇ ਇਹਨਾਂ ਨੂੰ ਲੋੜ ਹੁੰਦੀ ਹੈ ਕਿ ਜਿਹੜੇ ਓਨੈਸਟ ਇਮਾਨਦਾਰ ਸਿੱਖ ਜਿਹੜੇ ਇਸ ਫਰਸਟ੍ਰੇਸ਼ਨ ਦੇ ਵਿੱਚ ਕਿ ਇੱਥੇ ਸਿੱਖਾਂ ਦੇ ਉੱਤੇ ਜ਼ੁਲਮ ਹੋ ਰਿਹਾ, ਇਸ ਦੇ ਵਿੱਚ ਆ ਕੇ ਗੱਲ ਕਰਦੇ ਨੇ ਔਰ ਉਹ ਕਹਿੰਦੇ ਨੇ ਕਿ ਜੀ ਸਾਨੂੰ ਖਾਲਿਸਤਾਨ ਚਾਹੀਦਾ, ਉਸ ਨੂੰ ਐਕਸਪਲੋਇਟ ਕਰਨ ਵਾਸਤੇ ਇਹ ਲੋਕ ਖਾਲਿਸਤਾਨ ਦੀਆਂ ਗੱਲਾਂ ਕਰਦੇ ਨੇ ਔਰ ਪੈਸੇ ਇਕੱਠੇ ਕਰਨ ਵਾਸਤੇ, ਪ੍ਰੈਸਟੀਜ ਬਣਾਉਣ ਵਾਸਤੇ। ਜੇ ਇਹਨਾਂ ਨੂੰ ਕੌਨਸਟੀਟਿਊਸ਼ਨ 'ਤੇ ਪੂਰਾ ਵਿਸ਼ਵਾਸ ਹੈ, ਪੂਰਾ ਮੰਨਦੇ ਨੇ, ਤਾਂ ਫਿਰ ਇਹ ਸੈਪਰੇਟ ਸਿੱਖ ਸਟੇਟ ਦੀ ਗੱਲ ਕਿਉਂ ਕਰਦੇ ਨੇ? ਅਤੇ ਇੱਕ ਟਾਈਮ ਸੀਗਾ ਇਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਵੀ ਲੋਕਾਂ ਨੇ ਇੰਨਾ ਮੈਂਡੇਟ ਦਿੱਤਾ ਸੀਗਾ ਇਹਨਾਂ ਦੀ ਮੌਜੂਦਗੀ 'ਚ, ਇਹਨਾਂ ਦੀ ਜ਼ਮਾਨਤ ਜ਼ਬਤ ਹੋ ਰਹੀ ਹੈ, ਇਹ ਤੁਸੀਂ ਕਿਵੇਂ ਦੇਖਦੇ ਹੋ? ਦੇਖੋ, ਇਸ ਤਰ੍ਹਾਂ ਹੀ ਹੈ ਨਾ ਕਿ ਇਹ ਲੋਕ ਧੋਖਾ ਦੇ ਰਹੇ ਹੈ। ਦਰਅਸਲ ਇਹਨਾਂ ਦਾ ਵਿਚਾਰ ਇਸ ਤਰ੍ਹਾਂ ਦਾ ਹੈ ਨਹੀਂ। ਜੇ ਇਹਨਾਂ ਦਾ ਵਿਚਾਰ ਇਸ ਤਰ੍ਹਾਂ ਦਾ ਹੋਵੇ ਤਾਂ ਉਹਦਾ ਖਾਲਿਸਤਾਨ ਦਾ ਨਾਂ ਲੈਣ ਵਾਲੇ ਨੂੰ ਗੋਲੀ ਮਾਰ ਦਿੰਦੇ ਆ, ਉਹ ਫਿਰ ਇਹ ਕਿਸ ਤਰ੍ਹਾਂ ਨਾਲ ਇੱਥੇ ਜਿਉਂ ਸਕਦੇ ਆ, ਕਿਸ ਤਰ੍ਹਾਂ ਨਾਲ ਇੱਥੇ ਕੰਮ ਕਰ ਸਕਦੇ ਆ, ਕਿਸ ਤਰ੍ਹਾਂ ਨਾਲ ਫੰਕਸ਼ਨ ਕਰ ਸਕਦੇ ਆ? ਉਹ ਤਾਂ ਖਾਲਿਸਤਾਨ ਜਿਹਨਾਂ ਨੂੰ ਜਿਹੜੇ ਖਾਲਿਸਤਾਨ ਦੇ ਨਾਂ ਲੈਂਦੇ ਨੇ ਅਤੇ ਪ੍ਰੋਪੋਗੇਟ ਕਰਦੇ ਨੇ, ਉਹਨਾਂ ਨੂੰ ਹਿੰਦੁਸਤਾਨ ਦੇ ਵਿੱਚ ਨਹੀਂ ਆਉਣ ਦਿੰਦੇ। ਉਹਨਾਂ ਨੇ ਲਿਸਟ ਬਣਾਈ ਹੋਈ ਹੈ ਵੀ ਇਹ ਲੋਕ ਹਿੰਦੁਸਤਾਨ 'ਚ ਆ ਨਹੀਂ ਸਕਦੇ, ਅਤੇ ਇਹਨਾਂ ਨੂੰ ਕਿਵੇਂ ਇੱਥੇ ਰਹਿਣ ਦਿੰਦੇ ਆ? ਇਹ ਕਿਸੇ ਨਾ ਕਿਸੇ ਤਰ੍ਹਾਂ ਨਾਲ ਉਹਨਾਂ ਦਾ ਪਰਪਸ ਹੱਲ ਕਰ ਰਹੀ ਹੈ। ਉਹ ਪਰਪਸ ਕੀ ਹੈ? ਉਹ ਪਰਪਸ ਇਹ ਹੈਗਾ ਕਿ ਜਿਹੜੇ ਓਨੈਸਟ ਸਿੱਖ, ਸ਼ੁੱਧ ਹਿਰਦੇ ਵਾਲੇ ਜਿਹੜੇ ਗੁਰੂ ਨੂੰ ਸਮਰਪਿਤ ਸਿੱਖ ਹਨਗੇ, ਉਹਨਾਂ ਦੇ ਭਾਵਨਾਵਾਂ ਨੂੰ ਇਹ ਐਕਸਪਲੋਇਟ ਕਰਕੇ ਇਹ ਲੋਕ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਨਸ਼ਰ ਕਰਦੇ ਨੇ ਕਿ ਜੀ ਇਹ ਹਨਗੇ ਅਸਲੀ ਸਿੱਖ ਜਿਹੜੇ ਸਿੱਖੀ ਨੂੰ ਬਚਾਉਣਾ ਚਾਹੁੰਦੇ ਆ, ਔਰ ਉਹ ਲੋਕ ਇਹਨਾਂ ਦੀ ਨਿਸ਼ਾਨਦੇਹੀ ਕਰਕੇ ਕਿਸੇ ਨਾ ਕਿਸੇ ਬਹਾਨੇ ਇਹਨਾਂ ਨੇ ਆਸ਼ੂਤੋਸ਼ ਦੇ ਬਰਖਿਲਾਫ ਕੀਤਾ, ਡੈਮੋਸਟ੍ਰੇਸ਼ਨ ਕੀਤਾ, ਇਸ ਕਰਕੇ ਗੋਲੀ ਮਾਰ ਦਿਓ। ਇਹ ਬਰਗਾੜੀ ਦੇ ਵਿੱਚ ਉਹ ਇਹ ਕਰ ਰਹੇ ਸੀਗੇ ਅਤੇ ਇਹਨਾਂ ਨੂੰ ਉਕਸਾ ਰਹੇ ਸੀ ਲੋਕਾਂ ਨੂੰ, ਇਹ ਖਾਲਿਸਤਾਨੀ ਹੈਗੇ, ਇਹਨਾਂ ਨੂੰ ਗੋਲੀ ਮਾਰ ਦਿਓ। ਇਹ ਹੁਣ ਪਿੱਛੇ 2015 ਦੇ ਵਿੱਚ ਜਿਸ ਵੇਲੇ ਐਜੀਟੇਸ਼ਨ ਹੋਈ, ਉਹ ਆਪਣਾ ਜੇਲ੍ਹ ਦੇ ਵਿੱਚ ਸਿੰਘ ਹੈਗਾ ਉਸਨੂੰ ਫਾਂਸੀ ਲਾਉਣਾ ਸੀ ਇਹਨਾਂ ਨੇ, ਉਸ ਦੀ ਐਜੀਟੇਸ਼ਨ, ਉਸ ਦੇ ਬਰਖਿਲਾਫ ਐਜੀਟੇਸ਼ਨ ਹੋਈ ਅਤੇ ਉੱਥੇ ਗੁਰਦਾਸਪੁਰ ਦੇ ਵਿੱਚ ਇੱਕ ਬੱਚੇ ਨੂੰ, ਜਿਹੜਾ ਕਿ 18-19 ਸਾਲ ਦਾ ਬੱਚਾ ਸੀਗਾ, ਕਾਲਜ ਦੇ ਵਿੱਚ ਪੜ੍ਹਦਾ ਸੀ, ਇੰਜੀਨੀਅਰਿੰਗ ਕਾਲਜ ਦੇ ਵਿੱਚ ਸਟੱਡੀ ਕਰ ਰਿਹਾ ਸੀ, ਬੜਾ ਹੋਣਹਾਰ ਬੱਚਾ ਸੀਗਾ, ਥੋੜ੍ਹੀ ਥੋੜ੍ਹੀ ਦਾੜ੍ਹੀ ਉਹਦੀ ਆਈ ਹੋਈ ਸੀ, ਉਸ ਬੱਚੇ ਨੂੰ ਇਹਨਾਂ ਨੇ ਗੋਲੀ ਮਾਰਤੀ ਪੁਲਿਸ ਵਾਲਿਆਂ ਨੇ। ਔਰ ਉਹਦੀ ਮੈਂ ਇਨਕੁਆਇਰੀ ਰਿਪੋਰਟ ਦੇਖੀ, ਇਨਕੁਆਇਰੀ ਰਿਪੋਰਟ ਦੇ ਵਿੱਚ ਵਾਰ ਵਾਰ ਹੀ ਲਿਖਿਆ ਹੋਇਆ ਕਿ ਖਾਲਿਸਤਾਨ ਦੇ ਨਾਅਰੇ ਲਾ ਰਹੇ ਸੀ, ਇਹ ਹਿੰਦੁਸਤਾਨ ਦੇ ਬਰਖਿਲਾਫ ਬੋਲ ਰਹੇ ਸੀ, ਖਾਲਿਸਤਾਨ ਦੇ ਨਾਅਰੇ ਲਾ ਰਹੇ ਸੀ। ਯਾਨੀ ਕਿ ਉਹਨਾਂ ਨੇ ਆਪਣੇ ਐਕਸ਼ਨ ਨੂੰ ਜਸਟੀਫਾਈ ਕਰਨ ਵਾਸਤੇ, ਜਿਹੜਾ ਕਿ ਕਿਸੇ ਤਰੀਕੇ ਨਾਲ ਵੀ ਜਸਟੀਫਾਈ ਨਹੀਂ ਹੋ ਸਕਦਾ, ਉਸ ਨੂੰ ਜਸਟੀਫਾਈ ਕਰਨ ਵਾਸਤੇ ਖਾਲਿਸਤਾਨ ਦੇ ਨਾਅਰੇ ਨੂੰ ਵਰਤਿਆ। ਹੁਣ ਇਹ ਲੋਕ ਜਿਹੜੇ ਹੈਗੇ
ਇਹ ਜਾਣਦੇ ਹੈ ਕਿ ਨਹੀਂ ਜਾਣਦੇ ਮੈਨੂੰ ਨਹੀਂ ਪਤਾ, ਮੇਰਾ ਆਪਣਾ ਖਿਆਲ ਹੈ ਵੀ ਇਹ ਜਾਣਦੇ ਨੇ, ਇਹ ਜਾਣ ਕੇ ਉਹਨਾਂ ਲੋਕਾਂ ਨੂੰ ਉਕਸਾ ਰਹੇ ਨੇ ਇਹੋ ਜਿਹੀਆਂ ਗੱਲਾਂ ਕਰਨ ਵਾਸਤੇ, ਤਾਂ ਕਿ ਜਿਹੜੇ ਅਸਲੀ ਸਿੱਖ ਹਨ ਉਹ ਆਈਡੈਂਟੀਫਾਈ ਹੋ ਜਾਣ ਔਰ ਉਹ ਪੁਲਿਸ ਦਾ ਨਿਸ਼ਾਨਾ ਬਣ ਜਾਣ। ਤੁਸੀਂ ਸਰਬੱਤ ਖਾਲਸਾ ਦਾ ਜਿਹੜਾ ਹੋਇਆ ਦੋ ਵਾਰ ਹੋ ਚੁੱਕਿਆ, ਉਹਦੀ ਤੁਸੀਂ ਉਹਨੂੰ ਕਿਵੇਂ ਵੇਖਦੇ ਹੋ? ਦੇਖੋ ਜਿਹੜਾ ਪਹਿਲੀ ਵਾਰੀ ਕੀਤਾ ਕੀ ਪਹਿਲੀ ਵਾਰੀ ਹੋਇਆ ਜਿਹੜਾ ਆਪਣੇ ਆਪ ਹੀ ਹੋ ਗਿਆ ਸੀ, ਕਿਸੇ ਨੇ ਕੀਤਾ ਨਹੀਂ ਸੀ, ਉਹ ਉਸ ਨੂੰ ਐਕਸਪਲੋਇਟ ਕੀਤਾ। ਉਸ ਦੇ ਉੱਤੇ ਮੈਂ ਅਗਲੇ ਦਿਨ ਹੀ ਸਾਰਾ ਕੁਛ ਆਪਣੇ ਵਿਊਜ਼ ਦੇਤੇ ਸਨ ਫੇਸਬੁੱਕ ਦੇ ਉੱਤੇ, ਤੁਸੀਂ ਉਹ ਦੇਖ ਲੈਣਾ ਕਿਸੇ ਵੇਲੇ। ਉਹਦੇ ਵਿੱਚ ਮੈਂ ਦੱਸਿਆ ਸੀ ਕਿ ਜਿੰਨੀਆਂ ਵੀ ਰੈਜ਼ੋਲਿਊਸ਼ਨ ਸਨਗੀਆਂ ਉਹਨਾਂ ਦਾ ਕੋਈ ਤਲਕ ਨਹੀਂ ਉਸ ਇਸ਼ੂ ਦੇ ਨਾਲ ਕਿ ਜਿਹੜੇ ਜਿਸ ਦੇ ਬਾਰੇ ਇਹ ਕੀਤਾ ਜਾ ਰਿਹਾ, ਇਹ ਗੱਲ ਚੱਲ ਰਹੀ ਹੈ। ਦੂਸਰੀ ਗੱਲ ਹੈ ਕਿ ਇੱਥੇ ਕੋਈ ਵੀ ਆਦਮੀ ਨਹੀਂ ਜਿਸ ਨੂੰ ਇਹ ਇਹਨਾਂ ਨੇ ਤਰਦਤ ਕੀਤਾ ਇਹ ਕਰਨ ਵਾਸਤੇ। ਲੋਕਾਂ ਦੇ ਵਿੱਚ ਆਪ ਮੁਹਾਰੇ ਜੋਸ਼ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ ਔਰ ਉਸ ਬੇਅਦਬੀ ਦਾ ਬਦਲਾ ਔਰ ਉਹਦੇ ਐਜੀਟੇਸ਼ਨ ਲੋਕਾਂ ਦੇ ਮਨਾਂ ਦੇ ਵਿੱਚ ਇੰਨੀ ਸੀ ਕਿ ਉਹ ਕੁਛ ਕਿਸੇ ਨਾ ਕਿਸ ਤਰ੍ਹਾਂ ਨਾਲ ਆਪਣੇ ਆਪ ਨੂੰ ਐਕਸਪ੍ਰੈਸ ਕਰਨਾ ਚਾਹੁੰਦੇ ਸੀ ਔਰ ਉੱਥੇ ਪਹੁੰਚ ਗਏ ਨੇ। ਇਹਨਾਂ ਨੇ ਕਿਸੇ ਤੋਂ ਪੁੱਛ ਕੇ ਰੈਜ਼ੋਲਿਊਸ਼ਨ ਨਹੀਂ ਲਿਖੀ। ਸਰਬੱਤ ਖਾਲਸਾ ਦਾ ਮਤਲਬ ਕੀ ਹੁੰਦਾ? ਵੀ ਹਰ ਇੱਕ ਸਿੱਖ ਦੀ ਮਰਜ਼ੀ ਪੁੱਛੀ ਜਾਏਗੀ ਔਰ ਉਹਦਾ ਜੋ ਵਿਚਾਰ ਹੋਏਗਾ ਉਸ ਨੂੰ ਡਿਸੀਜਨ ਮੇਕਿੰਗ ਦੇ ਵਿੱਚ ਦਾ ਹਿੱਸਾ ਬਣਾਇਆ ਜਾਏਗਾ। ਇਹਨਾਂ ਨੇ ਕੁਛ ਐਸਾ ਨਹੀਂ ਕੀਤਾ, ਇਹ ਰੈਜ਼ੋਲਿਊਸ਼ਨ ਆਪਣੀਆਂ ਲਿਖ ਕੇ ਲਿਆਏ ਔਰ ਉਹਨਾਂ ਨੂੰ ਪਾਸ ਕਰ ਲਿਆ। ਹੱਥ ਖੜ੍ਹੇ ਕਰਨ ਦੀ ਆਜ਼ਾਦੀ ਸੀ ਸਾਰਿਆਂ ਨੂੰ, ਹੱਥ ਖੜ੍ਹੇ ਕਰ ਦਿਓ ਜੀ, ਰੈਜ਼ੋਲਿਊਸ਼ਨ ਅਸੀਂ ਇੰਟਰੋਡਿਊਸ ਕਰ ਰਹੇ ਹਾਂ। ਫਿਰ ਇਹਨਾਂ ਨੇ ਜਿਹੜਾ ਉੱਥੇ ਕੀਤਾ, ਜਿਹੜੇ ਆਪਣੇ ਦਲ ਦੇ ਜਾਂ ਇਹਨਾਂ ਦੇ ਸਹਿਮਤ ਸੀ ਲੋਕ, ਉਹਨਾਂ ਨੂੰ ਉਹ ਮੁਤਵਾਜ਼ੀ ਜਥੇਦਾਰ ਬਣਾਤਾ, ਜਿਨ੍ਹਾਂ ਨੂੰ ਅਗਲੇ ਦਿਨ ਫੜ ਕੇ ਉਹਨਾਂ ਨੇ ਜੇਲ੍ਹ 'ਚ ਪਾਤਾ। ਅਤੇ ਫਿਰ ਪੰਜ ਬੰਦੇ ਵੀ ਉਹਨਾਂ ਨੂੰ ਛੁੱਟਣ ਵਾਸਤੇ ਨਹੀਂ ਗਏ। ਉੱਥੇ 5 ਲੱਖ ਆਦਮੀ ਇਕੱਠੇ ਹੋਏ, 10 ਲੱਖ ਆਦਮੀ ਇਕੱਠੇ ਹੋਏ, ਆਪਾਂ ਸਾਰੇ ਕਹਿੰਦੇ ਹਾਂ ਜੇ ਸਰਬੱਤ ਖਾਲਸਾ ਸੀ ਤਾਂ ਸਾਰਿਆਂ ਦੇ ਉਹਦੇ ਨਾਲ ਜਜ਼ਬਾਤ ਮਿਲੇ ਹੋਏ ਸਨ। ਇਹਨਾਂ ਦੇ ਜਜ਼ਬਾਤਾਂ ਦੇ ਪ੍ਰਗਟਾਵੇ ਦੇ ਤੌਰ ਦੇ ਉੱਤੇ ਇਹ ਜਥੇਦਾਰ ਬਣੇ ਸਨ। ਫਿਰ ਇਹਨਾਂ ਨੂੰ ਹਰ ਇੱਕ ਜੇਲ੍ਹ ਦੇ ਵਿੱਚ 50-50 ਲੱਖ ਆਦਮੀ, 10-10 ਹਜ਼ਾਰ ਆਦਮੀ, 50-50 ਹਜ਼ਾਰ ਆਦਮੀ ਖੜ੍ਹੇ ਹੋਣੇ ਚਾਹੀਦੇ ਸੀ ਵੀ ਇਹ ਸਾਡੇ ਜਥੇਦਾਰ ਹਨ, ਕਿ ਇਹਨਾਂ ਨੂੰ ਕਿਉਂ ਛੱਡੋ, ਕਿਉਂ ਨਹੀਂ ਇਹਨਾਂ ਨੂੰ ਕਿਉਂ ਤੁਸੀਂ ਫੜੇ? ਇਸ ਤਰ੍ਹਾਂ ਦਾ ਕੁਛ ਨਹੀਂ ਹੋਇਆ। ਸੋ ਉਹ ਇੱਕ ਲੋਕਾਂ ਦਾ ਆਪ ਮੁਹਾਰੇ ਉੱਠਿਆ ਜਜ਼ਬਾ ਸੀ ਜਿਸ ਨੂੰ ਇਹਨਾਂ ਨੇ ਐਕਸਪਲੋਇਟ ਕਰਕੇ ਆਪਣੀ ਪਾਰਟੀ ਦੇ ਹੱਕ ਦੇ ਵਿੱਚ ਉਹਨੂੰ ਪਾਰਟੀ ਕਨਵੈਨਸ਼ਨ ਬਣਾ ਲਿਆ। ਜਿਹੜਾ ਹੁਣ ਹੋਇਆ, ਜਿਹੜਾ ਉਹ ਬਾਅਦ 'ਚ ਕੀਤਾ, ਉਸ ਦੀ ਮੈਂ ਰਿਪੋਰਟਸ ਪੜ੍ਹੀਆਂ ਨੇ ਬੜੇ ਗੌਰ ਦੇ ਨਾਲ। ਸ਼ਾਮ ਤੱਕ ਇਹ ਉੱਥੇ ਫੜਕ ਨਹੀਂ ਸਕੇ, ਨੇੜੇ ਨਹੀਂ ਆ ਸਕੇ ਔਰ ਉਸ ਤੋਂ ਬਾਅਦ ਕਹਿੰਦੇ ਨੇ ਕਿ ਪੁਲਿਸ ਨੇ ਰਿਲੈਕਸ ਕੀਤਾ, ਇਹ ਜਗਬਾਣੀ ਦੀ ਰਿਪੋਰਟ ਦੇ ਵਿੱਚ ਲਿਖਿਆ ਹੋਇਆ, ਇਹਨਾਂ ਨੂੰ ਅਲਾਓ ਕੀਤਾ ਵੀ ਜਾ ਕੇ ਉੱਥੇ ਉਹ ਕਰ ਲੈਣ। ਹੁਣ ਜਿਹੜਾ ਪੁਲਿਸ ਦੇ ਨਾਲ ਮਿਲ ਕੇ ਕੀਤਾ ਜਾ ਰਿਹਾ ਜਾਂ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਕੀਤਾ ਜਾ ਰਿਹਾ, ਪੋਲੀਟੀਕਲ ਲੀਡਰਸ਼ਿਪ ਜੋ ਉਸ ਵੇਲੇ ਬਾਦਲ ਦੀ ਸੀ ਉਹਦੇ ਨਾਲ ਮਿਲ ਕੇ ਕੀਤਾ ਜਾ ਰਿਹਾ, ਉਸ ਨੂੰ ਤੁਸੀਂ ਸਰਬੱਤ ਖਾਲਸਾ ਕਹੋਗੇ? ਅੱਜ ਸਿੱਖਾਂ ਦੀ ਸੋਸ਼ਲ ਲੈ ਲਓ ਜਾਂ ਫਿਲੋਸਫੀਕਲ ਇੰਨੇ ਡਿਸਪਿਊਟ ਅਤੇ ਕਨਫਿਊਜ਼ਨ ਹੈਗੀ ਹੈ, ਸਾਡੇ ਸਿੱਖ ਇੰਟਲੈਕਚੁਅਲ ਦੇ ਜਿਹੜੇ ਸਿੱਖ ਲੀਡਰਸ ਹੈਗੇ ਨੇ, ਇਹਨਾਂ ਨੂੰ ਇਕੱਠਾ ਕਰਨ ਵਾਸਤੇ ਕਿ ਵਰਲਡ ਸਿੱਖ ਪਾਰਲੀਮੈਂਟ ਦਾ ਫੋਰਮ ਇਹਨਾਂ ਚੀਜ਼ਾਂ ਨੂੰ ਸੋਰਟ ਆਊਟ ਕਰ ਸਕਦਾ? ਹਾਂ ਬਿਲਕੁਲ, ਔਰ ਇਹ ਵਰਲਡ ਸਿੱਖ ਪਾਰਲੀਮੈਂਟ ਮੈਂ ਕੋਈ 15-20 ਸਾਲ ਤੋਂ ਇਹ ਪ੍ਰਪੋਜ਼ ਕਰ ਰਿਹਾ। ਹੁਣ ਵੀ ਪਿੱਛੇ ਵੀ ਇੱਕ ਡਿਸਕਸ਼ਨ ਚੱਲ ਰਿਹਾ ਸੀ ਗੁਰਮਤਿ ਲਰਨਿੰਗ ਜ਼ੋਨ ਦੇ ਉੱਤੇ, ਉਸ ਦੇ ਵਿੱਚ ਮੈਂ ਫਿਰ ਕਿਹਾ ਸੀ, ਵਾਸੀ ਹੈਗੇ ਇੱਥੋਂ ਅਮਰੀਕਾ ਤੋਂ, ਉਹ ਇਸ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਕਹਿੰਦਾ ਵੀ ਸਾਰੇ ਕਿਉਂਕਿ ਸਾਡੇ ਤਾਂ ਲਿਮਿਟੇਸ਼ਨਸ ਹਨ, ਜਿਹੜੇ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਅਸੀਂ ਤਾਂ ਬਹੁਤਾ ਕੁਛ ਕਰ ਨਹੀਂ ਸਕਦੇ, ਜੇ ਬਾਹਰ ਵਾਲੇ ਸਾਰੇ ਸਿੱਖ ਇਕੱਠੇ ਹੋ ਕੇ ਇੱਕ ਆਪਣੇ ਨੁਮਾਇੰਦਿਆਂ ਨੂੰ ਦਾ ਇਕੱਠ ਕਰਿਆ ਕਰਨ ਔਰ ਉਹਦੇ ਵਿੱਚ ਜਿਹੜੀ ਔਥੈਂਟਿਕ ਸਿੱਖ ਥੋਟ ਹੈ ਉਸ ਨੂੰ ਪ੍ਰੋਜੈਕਟ ਕਰਿਆ ਕਰਨ, ਜੇ ਉਹਨਾਂ ਨੂੰ ਲੱਗਦਾ ਵੀ ਇਹ ਖਾਲਿਸਤਾਨ ਹੀ ਇੱਕ ਔਥੈਂਟਿਕ ਉਸ ਨੂੰ ਪ੍ਰੋਜੈਕਟ ਕਰਨ, ਲੇਕਿਨ ਇੱਕ ਓਨੈਸਟ ਪ੍ਰੋਜੈਕਸ਼ਨ ਹੋਵੇ। ਇਹ ਨਹੀਂ ਕਿ ਅਸੀਂ ਸਰਕਾਰ ਦੇ ਨਾਲ ਮਿਲ ਕੇ ਲੋਕਾਂ ਦੀ ਧਾਰਮਿਕ ਲੋਕਾਂ ਦੀ ਨਿਸ਼ਾਨਦੇਹੀ ਕਰਵਾ ਕੇ ਉਹਨਾਂ ਨੂੰ ਮਰਵਾਉਣ ਵਾਸਤੇ ਅਸੀਂ ਉਹਨਾਂ ਦੇ ਖਾਲਿਸਤਾਨ ਦਾ ਨਾਰਾ ਪ੍ਰਚਲਿਤ ਕਰ ਰਹੇ ਹਾਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤਾਂ ਇਹ ਜਿਹੜੀ ਸਿੱਖ ਵਰਲਡ ਸਿੱਖ ਪਾਰਲੀਮੈਂਟ ਹੈ, ਸਭ ਤੋਂ ਪਹਿਲਾਂ ਮੈਂ ਹੀ ਪ੍ਰਪੋਜ਼ ਕੀਤੀ ਸੀ, ਹੋ ਸਕਦਾ ਕਿਸੇ ਹੋਰ ਨੇ ਵੀ ਕਿਹਾ ਹੋਵੇ, ਲੇਕਿਨ ਮੈਨੂੰ ਬਹੁਤ ਸਾਲ ਹੋ ਗਏ ਇਹ ਗੱਲ ਕਹਿੰਦੇ ਨੂੰ। ਤਾਂ ਇਹ ਜਿਹੜੀ ਕਿਉਂਕਿ ਬਾਕੀ ਮੁਲਕਾਂ ਦੇ ਵਿੱਚ ਆਜ਼ਾਦੀ ਹੈ, ਉੱਥੇ ਤੁਸੀਂ ਜੋ ਮਰਜ਼ੀ ਵਿਚਾਰ ਪ੍ਰਗਟ ਕਰ ਸਕਦੇ ਹੋ, ਤੁਸੀਂ ਉਹਨਾਂ ਨੂੰ ਵਾਇਲੈਂਸ ਨਹੀਂ ਕਰ ਸਕਦੇ,
वायलेंटली इंप्लीमेंट नहीं कर सकते, परसू नहीं कर सकते, लेकिन विचारों की आज़ादी है उत्थे। तो उन्होंने पता है वो सारे इतों ही गए हुए हैं और उन्होंने इस तरह के मैथड्स भी है। जो फर्ज करो दसम ग्रंथ की गल है, उन्होंने मैथडोलॉजी हैगी, उन्होंने मैनुस्क्रिप्ट एग्जामिन करके कि ऑथेंटिक है कि नहीं ऑथेंटिक जानने की समर्था हैगी, उन्होंने ऑनेस्टी हैगी इस समझण की इस मैथडोलॉजी वो लोग प्रपोज कर सकते हैं। 50-40 मुल्कों के सिख इस वे वस रहे हैं। हर एक आदमी तो झूठा नहीं है, हर एक आदमी बेईमान नहीं है, हर एक आदमी का वैसटड इंट्रस्ट नहीं है। सो इस किस्म की बॉडी सानू चाहिए है जिस दे विच असीं भी जाके इतों के लोगों भी पार्टीसपेशन जे अलाउ करते हैं या किन्ना क अलाउ करते हैं पता नहीं, लेकिन इतों के लोग भी पार्टीसपेट कर और जो सिखी का शुद्ध स्वरूप है वो लोगों के सामने आवे। इस दे विच जिहड़ी मिलावट पा रहे ना जिहड़े डेरियां वाले टकसालीए फलाने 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 जिहड़ी सारे इस किसी साजिश के नाल खत्म करने की कोशिशें कर रहे हैं, इस गलत धारनावां जोड़ के ये लोग सारे खत्म होने चाहिए है। और एक ऑथेंटिक एक्सप्रैशन सिखी का ये पार्लीमेंट के वलों सिखा के नुमाइंदों वालों आना चाहिए जिसनों असी सरबत खालसा कहने। मैं यही कहना कि यही सरबत खालसा है। गुरु ग्रंथ साहब जी निरोल प्रचार के लिए साढ़े सिख इंटलैक्चुअल की कर रहे हैं कि जिद न साड़ी कौम को लीड किया जाए तो जोड़ा है सिखा के एंटी सिख एलि जो ग्रंथ है उन्होंने प्रमोट किया जाए नथ पाई जाए। देखो ये कोई किसी को कलेक्टिव एफर्ट्स किए जा रहे हैं, कुछ अथॉरिटी तो किसी कोई इस तरह की नहीं हैगी। कलैक्टिव एफर्ट एक हुई सी इंस्टीट्यूट ऑफ सिख स्टडीज़ बनी सी, उस तो पहला वर्ल्ड सिख काउंसिल बनया सी, उस दे विच दो बुजुर्ग सन सरदार दलजीत सिंह ते सरदार जगजीत सिंह, उन्होंने कोशिश की सी उस वेले जिहड़ा मैकलाउड है इस धारणा बनाईया सी सिख पंथ दे बारे सिख इतिहास दे बारे जिहड़ियां कि गलत सन और सिखी नूं खत्म करन वालियां सन, उन्हां नूं अपोज करन वास्ते इन्हां लोकां ने इंस्टीट्यूट ऑफ सिख स्टडीज़ बनाई सी। उस दा काफ़ी रोल उहदे विच ऑर्गनाइज तौर दे उत्ते इस नूं अपोज करना सी और उहदे विचों ही दसम ग्रंथ दा इशू निकलिया सी। उस वेले की होया सी कि मैकलाउड ने एक सुनेहा भेजा सी इन्हां नूं इंस्टीट्यूट वालियां नूं कि उसकी ऑटोबायोग्राफी के नाम ही देख सकते जिन्होंने जिन्होंने वो समझा सी मेरे खिलाफ प्रचार कर रहे। वो उसने ये सुनेहा भेजा सी कि मैं अजे तक तो जड़े छोटिया छोटिया गल्लां कीतियां, जिस वेले मैं दसम ग्रंथ की गल की तो जिस वेले दसिया भी दसवें गुरु ने की लिखा फिर कहते देखियो इन्हां दी किवें चीकां मारदे ने सिख, ये उसका चैलेंज सी। और उस दे जवाब दे विच इंस्टीट्यूट ऑफ सिख स्टडीज़ ने शुरू किया सी ये जिहड़ा दसम ग्रंथ दी स्टडी करना। और उस दे विच दो चार बंदियां ने शुरू दे विच आर्टिकल लिखे जिहदे विचों सब तो पहला मैं लिखिया सी, उस तो बाद किसी प्रिंसीपल हरभजन सिंह ने लिखिया सी और कई सारे ने असी सारी स्टडी करके भी की चीज़ है ये और की। फिर ये असी 1999 तक इस दी स्टडी करते आए पूरी और इस नूं समझण की कोशिश की चीज़ है, क्यों ये सिखां दे गल मड़िया जा रहा और किस की इहदी ओरिजिन है, की इहदी एग्जिस्टेंस सी दसवें पातशाह दे वेले या नहीं सी इतिहास। सो इस तरह की एफर्ट्स हो सकदियां अज भी होनियां चाहीदियां। मैं कई बार प्रपोज़ किया इत्थे पिछे मीटिंग हुई सी गुरु ग्रंथ साहिब भवन दे विच, उत्थे 5-7 लोग बैठे सन जिन्हां दे विच जसपाल सिंह सीगा, अजमेर सिंह सी, प्रोफेसर गुरदर्शन सिंह सी, करमजीत सिंह सी। मैं उन्होंने सारे नूं कहा सी देखो आपां एक गल कहने आ सारे आपां एक मत आ, आपां इकट्ठे हो गए कहीए तां लोग सुणगे अपनी गल, तो ये करना चाहिए। तो ये बड़ा अच्छा आइडिया है कि चाहे कोई भी जे किसी नूं लगता भी ये खालिस्तानी एक सिखां दा मसला है जिहड़ा कि जरूर हल होना चाहिए तो उस नूं हल करन दे तरीके लभण वास्ते भी ईमानदार लोगों की एक जथेबंदी की लोड़ है। और जिहड़े जे सिख असी अखवाने अपने आप नूं तां असी किसी दे सिख गुरु ग्रंथ साहिब दे सिख हाँ, अज जो गुरगद्दी दे उत्ते विराजमान है उसदे सिख, उस दी सिक्खी प्रचार करना, उसका जो उपदेश है उसका प्रचार करना साढ़े वास्ते धर्म है, होर कोई धर्म नहीं। जे दसम ग्रंथ गुरु गोबिंद सिंह का लिखिया भी होवे जिसकी कोई संभावना नहीं, जिसका कोई इंडीकेशन नहीं,
ਜਿਸ ਜਿਸ ਦੇ ਵਾਸਤੇ ਕੋਈ ਐਵੀਡੈਂਸ ਨਹੀਂ ਸੰਸਾਰ ਦੇ ਵਿੱਚ, ਜੇ ਲਿਖਿਆ ਵੀ ਹੋਵੇ ਤਾਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ, ਅਸੀਂ ਕਿਸੇ ਹੋਰ ਚੀਜ਼ ਦੇ ਸਿੱਖ ਨਹੀਂ ਹਾਂ। ਕਿਉਂਕਿ ਗੁਰੂ ਗੋਬਿੰਦ ਸਿੰਘ ਹੀ ਗੱਦੀ ਉਸ ਨੂੰ ਦੇ ਕੇ ਗਏ ਹੈ ਗੁਰੂ ਗ੍ਰੰਥ ਸਾਹਿਬ ਨੂੰ, ਔਰ ਗੁਰੂ ਗੋਬਿੰਦ ਸਿੰਘ ਦੇ ਹੁਕਮ ਦੀ ਅਦੂਲੀ ਕਰਨਾ ਇਹ ਸਿੱਖੀ ਨਹੀਂ ਹੈ, ਉਹ ਨਾਨਕ ਸੀ। ਸੋ ਇਹ ਜਿਹੜੀ ਹੈ, ਜਿੰਨੇ ਵੀ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਨੇ, ਚਾਹੇ ਉਹ ਕਿਸੇ ਫੈਸ਼ਨ ਦੇ ਵਿੱਚ ਹੋਣ, ਚਾਹੇ ਉਹਨਾਂ ਦੇ ਹੋਰ ਵਖਰੇਵੇਂ ਕਿਸੇ ਤਰ੍ਹਾਂ ਦੇ ਹੋਣ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਇਕੱਠੇ ਹੋ ਕੇ ਜੋ ਸਰਵ ਪ੍ਰਵਾਨਿਤ ਸਿੱਖ ਵਿਚਾਰਧਾਰਾ ਹੈ ਉਸ ਦਾ ਪ੍ਰਚਾਰ ਕਰਨ, ਔਰ ਇਹ ਕਰਨੀ ਚਾਹੀਦੀ। ਜਿਹੜੀ ਜਰਮਨੀ ਦੇ ਵਿੱਚ ਡਿਬੇਟ ਵਾਸਤੇ ਦੋਨੋਂ ਧਿਰਾਂ ਨੂੰ ਬੁਲਾਇਆ ਗਿਆ ਸੀਗਾ, ਪਰ ਉਹਦੇ ਵਿੱਚ ਉਸ ਡਿਬੇਟ ਵਿੱਚ ਪ੍ਰੋ ਦਸਮ ਗ੍ਰੰਥ ਵਾਲੇ ਨਹੀਂ ਆਏ ਸੀਗੇ, ਤੁਸੀਂ ਕੀ ਵਜ੍ਹਾ ਸਮਝਦੇ ਹੋ? ਉਹ ਪੋਲੀਟੀਕਲੀ ਮੋਟੀਵੇਟਿਡ ਸੀਗੇ ਜਾਂ ਉਹ ਜੇ ਆਲਰੇਡੀ ਉਹਨੂੰ ਹੋ ਗਿਆ ਸੀਗਾ ਕਿ ਅਸੀਂ ਇਹ ਡਿਬੇਟ ਹਾਰ ਜਾਵਾਂਗੇ? ਜਸਨੀਤ ਜੀ, ਗੱਲ ਇਹ ਹੈ, ਉਹਨਾਂ ਨੇ ਜੋ ਉੱਥੇ ਇਸ ਦਾ ਦਿੱਤਾ ਸੀਗਾ ਵੇਰਵਾ, ਜਾਂ ਜੋ ਉਹਨਾਂ ਨੇ ਜਸਟੀਫਿਕੇਸ਼ਨ ਦਿੱਤਾ ਸੀ, ਉਹਨਾਂ ਨੇ ਇਹ ਕਿਹਾ ਸੀਗਾ ਕਿ ਜੀ ਦੇਖੋ ਭਾਈ ਦਰਸ਼ਨ ਸਿੰਘ ਤਾਂ ਛੇਕੇ ਹੋਏ ਨੇ, ਇਹਨਾਂ ਨਾਲ ਅਸੀਂ ਕਿਸ ਤਰ੍ਹਾਂ ਬੈਠ ਸਕਦੇ ਹਾਂ? ਆਹ ਦੋ ਹੈਗੇ, ਇਹ ਪਤਾ ਨਹੀਂ ਕਿਹਦਾ ਜ਼ਿਕਰ ਸੀਗਾ, ਹੋ ਸਕਦਾ ਇਸ਼ਾਰਾ ਮੇਰੇ ਵੱਲ ਅਤੇ ਗੁਰਦਰਸ਼ਨ ਵੱਲ ਹੋਵੇ, ਇਹ ਬੇਅਮ੍ਰਿਤੀ ਹਨਗੇ, ਇਹਨਾਂ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ, ਇਹਨਾਂ ਦੇ ਨਾਲ ਕਿਵੇਂ ਬੈਠ ਸਕਦੇ ਹਾਂ, ਜਿਹੜਾ ਫਲਾਨਾ ਹੈਗਾ ਉਹਦੇ ਨਾਲ ਅਸੀਂ ਕੀ ਗੱਲ ਕਰ ਸਕਦੇ ਹਾਂ। ਜਿਹੜੀ ਉਹਨਾਂ ਨੇ ਬਾਅਦ ਦੇ ਵਿੱਚ ਆਪਣੇ ਉੱਥੇ ਲੋਕਾਂ ਦੇ ਵਿੱਚ ਵੀ ਗੱਲ ਚਲਾਈ, ਅਸੀਂ ਉਹਦਾ ਵੀਡੀਓ ਵੀ ਦੇਖਿਆ, ਉਹ ਇਹ ਸੀ ਕਿ ਜੀ ਇਹ ਲੋਕ ਤਾਂ ਕੁਛ ਮੰਨਣ ਨੂੰ ਤਿਆਰ ਹੀ ਨਹੀਂ ਸਨ। ਹੁਣ ਅਸੀਂ ਮੰਨਣ ਵਾਸਤੇ ਥੋੜ੍ਹਾ ਗਏ ਹੋਏ, ਅਸੀਂ ਤਾਂ ਡਿਬੇਟ ਕਰਨ ਵਾਸਤੇ ਗਏ ਸੀਗੇ। ਅੱਛਾ, ਮੈਂ ਉਹਨਾਂ ਨੂੰ ਜਿਹੜੇ ਸਵਾਲ ਪੁੱਛੇ ਸੀਗੇ, ਜਿਹੜੇ ਮੈਂ ਇਹਦੇ 'ਤੇ ਕਮੈਂਟ ਕੀਤੀਆਂ ਸਨ, ਉਹ ਇਹ ਸਨ ਕਿ ਤੁਹਾਨੂੰ ਕਿਸ ਤਰ੍ਹਾਂ ਪਤਾ ਵੀ ਕੌਣ ਅੰਮ੍ਰਿਤਧਾਰੀ ਹੈ ਅਤੇ ਕੌਣ ਨਹੀਂ ਹੈ? ਜੇ ਕਿਸੇ ਨੇ ਅੰਮ੍ਰਿਤ ਛਕਿਆ ਤਾਂ ਗੁਰੂ ਦਾ ਅੰਮ੍ਰਿਤ ਛਕਿਆ, ਤੁਹਾਡਾ ਅੰਮ੍ਰਿਤ ਤਾਂ ਛਕਿਆ ਨਹੀਂ। ਤੁਸੀਂ ਅੰਮ੍ਰਿਤ ਦੇ ਇੰਸਪੈਕਟਰ ਨਹੀਂ, ਗੁਰੂ ਨੇ ਥਾਪੇ ਬਈ ਜੀ ਇਹ ਫਲਾਨੇ ਫਲਾਨੇ ਸਿੱਖ ਹੋਣਗੇ, ਉਹ ਅੰਮ੍ਰਿਤ ਇੰਸਪੈਕਟਰ ਹੋਣਗੇ, ਉਹ ਆ ਕੇ ਤੁਹਾਨੂੰ ਪੁੱਛਣਗੇ ਵੀ ਦਿਖਾਓ ਜੀ ਤਾਂ ਅੰਮ੍ਰਿਤ ਦੀ ਰਹਿਤ ਫਲਾਨਾ ਕਰੋਗੇ, ਇਸ ਤਰ੍ਹਾਂ ਦੀ ਕੋਈ ਇੰਸਪੈਕਟਰ ਦੀ ਤੁਹਾਡੀ ਕੋਈ ਅਹੁਦਾ ਹੈਗਾ ਤਾਂ ਤੁਸੀਂ ਸਾਨੂੰ ਉਹ ਦਿਖਾਓ ਆਪਣਾ, ਜਿਵੇਂ CBI ਵਾਲੇ ਆਉਂਦੇ ਆ, ਪੁਲਿਸ ਵਾਲੇ ਆਉਂਦੇ ਆ ਤਾਂ ਦੱਸਦੇ ਆ ਵੀ ਅਸੀਂ ਜੀ ਸਾਡੇ ਕੋਲ ਬੈਜ ਹੈ, ਅਸੀਂ ਆਏ ਹਾਂ, ਤੁਸੀਂ ਆਹ ਦਿਖਾਓ ਆਪਣਾ। ਸੋ ਇਹ ਅੰਮ੍ਰਿਤ ਦਾ ਰਿਸ਼ਤਾ ਗੁਰੂ ਦਾ ਸਿੱਖ ਦਾ ਹੁੰਦਾ ਹੈ, ਇਹਦੇ ਵਿੱਚ ਤੁਸੀਂ ਤੁਹਾਡਾ ਕੋਈ ਤਿਲਕ ਨਹੀਂ, ਤੁਸੀਂ ਆਪਣੀ ਗੱਲ ਕਰਨੀ ਹੈ। ਅੱਛਾ, ਜਿਹੜਾ ਮਕੌਲਫ ਹੈ ਜਾਂ ਜਿਹੜਾ ਕਨਿੰਗਮ ਹੈ, ਉਹ ਕਿੰਨੇ ਕੁ ਅੰਮ੍ਰਿਤਧਾਰੀ ਸਨ ਜਿਨ੍ਹਾਂ ਨੇ ਬੜਾ ਸੋਹਣਾ ਇਤਿਹਾਸ ਸਾਡਾ ਲਿਖਿਆ ਹੋਇਆ? ਸੋ ਇਹ ਇਹਨਾਂ ਦੇ ਬਹਾਨੇ ਸਨ ਸਾਰੇ, ਜੋ ਅਸਲੀਅਤ ਅਸਲੀ ਗੱਲ ਸੀ। ਅੱਛਾ, ਜੇ ਫਰਜ਼ ਕਰੋ ਇੱਥੇ ਇਹਨਾਂ ਨੇ ਸਾਡੇ ਉੱਤੇ ਪਾਬੰਦੀ ਲਾਈ ਸੀ ਕਿ ਜੇ ਪ੍ਰੋਫੈਸਰ ਦਰਸ਼ਨ ਸਿੰਘ ਆਉਂਦੇ ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਨਹੀਂ ਜਾਂਦੇ। ਜਿਸ ਵੇਲੇ ਪ੍ਰੋਫੈਸਰ ਦਰਸ਼ਨ ਸਿੰਘ, ਉਹ ਬੜੇ ਬਿਜ਼ੀ ਸੀਗੇ, ਬੜੀ ਮੁਸ਼ਕਲ ਨਾਲ ਉਹਨਾਂ ਨੂੰ ਕਹਿ ਕਹੂ ਕੇ ਤਿਆਰ ਕੀਤਾ ਗਿਆ, ਪਹਿਲੇ ਦਿਨ ਫਿਰ ਵੀ ਨਹੀਂ ਆ ਸਕੇ, ਜਿਸ ਦਿਨ ਡਿਬੇਟ ਹੋਣੀ ਸੀ ਉਸ ਦਿਨ ਨਹੀਂ ਆਏ, ਉਹ ਉਸ ਦਿਨ ਸ਼ਾਮ ਨੂੰ ਪਹੁੰਚੇ ਨੇ ਉੱਥੇ, ਕਿਉਂਕਿ ਉਹ ਹਵਾਈ ਜਹਾਜ਼ ਦਾ ਕੋਈ ਪ੍ਰੋਬਲਮ ਸੀ। ਤਾਂ ਉਹ ਬਹਾਨਾ ਤੁਹਾਨੂੰ ਤਾਂ ਬਿਲਕੁਲ ਗਲਤ ਸੀ, ਕਿਉਂਕਿ ਇੱਥੇ ਤਾਂ ਉਹ ਕਹਿ ਕੇ ਗਏ ਸੀ ਵੀ ਇਹਨਾਂ ਨੂੰ ਜੇ ਨਹੀਂ ਆਉਂਦੇ ਤਾਂ ਨਹੀਂ ਅਸੀਂ ਜਾਣਾ, ਉੱਥੇ ਜਾ ਕੇ ਕਹਿੰਦੇ ਵੀ ਇਹ ਆ ਗਏ ਨੇ, ਅਸੀਂ ਇਸ ਕਰਕੇ ਨਹੀਂ ਆਉਂਦੇ। ਅੱਛਾ, ਮੇਨ ਵਜ੍ਹਾ ਇਹ ਸੀਗੀ ਉਹਨਾਂ ਦੀ ਕਿ ਇਹਨਾਂ ਨੇ ਸਾਡੇ ਨਾਲ ਇੱਕ ਦਿਨ ਪਹਿਲਾਂ ਉੱਥੇ, ਜਿਸ ਤਰ੍ਹਾਂ ਤੁਸੀਂ ਮੈਨੂੰ ਕਿਹਾ ਸੀਗਾ ਅਤੇ ਮੈਂ ਤੁਹਾਡੇ ਵਾਸਤੇ ਲਿਖ ਕੇ ਵੀ ਦਿੱਤਾ ਸੀਗਾ, ਇਹਨਾਂ ਨੇ ਇਹ ਲੰਚ ਦੇ ਉੱਤੇ ਡਿਸਕਸ਼ਨ ਕਰ ਲਿਆ, ਜਿਸ ਦੇ ਵਿੱਚ ਸਾਰੇ ਇਧਰਲੇ ਪਾਸਿਓਂ ਗਏ ਲੋਕ ਸਾਰੇ ਬੈਠੇ ਸੀ, ਪ੍ਰੋਫੈਸਰ ਦਰਸ਼ਨ ਸਿੰਘ ਤੋਂ ਇਲਾਵਾ ਬਾਕੀ ਦੇ ਚਾਰੇ ਆਦਮੀ ਬੈਠੇ ਸੀਗੇ, ਸਰਦਾਰ ਦਲਬੀਰ ਸਿੰਘ ਵੀ ਸੀਗੇ, ਗੁਰਦਰਸ਼ਨ ਹੋਰੀ, ਸਾਰੇ ਇਹ ਲੋਕ ਬੈਠੇ ਸੀਗੇ। ਤਾਂ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਮੋੜ ਆ ਗਿਆ ਉਸ ਡਿਸਕਸ਼ਨ ਦੇ ਵਿੱਚ, ਕਿਉਂਕਿ ਜਦੋਂ ਤੁਸੀਂ ਫੇਸ ਟੂ ਫੇਸ ਡਿਸਕਸ਼ਨ ਕਰਦੇ ਹੋ ਤਾਂ ਸਦਾ ਝੂਠ ਬੋਲਣਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ, ਔਰ ਉਹ ਕਿਉਂਕਿ ਅਕੈਡਮਿਕ ਲੋਕ ਸੀਗੇ, ਗਲਤ ਸਾਰੀ ਸਮਝਦੇ ਨੇ, ਇਹ ਇਸ ਤਰ੍ਹਾਂ ਤਾਂ ਹੈ ਨਹੀਂ ਵੀ ਅਣਜਾਣ ਸੀਗੇ, ਇਹਨਾਂ ਨੂੰ ਸਮਝ ਆ ਗਈ, ਇਹਨਾਂ ਨੂੰ ਪਤਾ ਸੀ। ਔਰ ਇੱਕ ਮੋੜ ਐਸਾ ਆਇਆ ਜਿਸ ਮੋੜ ਦੇ ਉੱਤੇ ਮੈਂ ਦੇਖਿਆ ਕਿ ਇਹ ਲੋਕ ਜ਼ਿਆਦਾ ਇਹਨਾਂ ਨੂੰ ਫਿਕਰ ਹੈ ਜਿਹੜਾ ਅੰਮ੍ਰਿਤ ਦੀਆਂ ਬਾਣੀਆਂ ਦਾ ਫਿਕਰ ਹੈ, ਯਾਨੀ ਕਿ ਇਹ ਕਰਮ ਕਾਂਡ ਦੇ ਵਿੱਚ ਬੱਝੇ ਹੋਏ ਲੋਕ ਹਨਗੇ, ਹੁਣ ਕੋਈ ਅੰਮ੍ਰਿਤ ਕਰਮ ਕਾਂਡ ਨਹੀਂ ਹੈ, ਨਾ ਕੋਈ ਇਹ ਮੰਤਰ ਵਾਲੀ ਬਾਣੀ ਹੈ ਜਿਹੜੀ ਕਿ ਮੰਤਰ ਮਾਰ ਕੇ ਪੜ੍ਹਾਈ ਪਿਆਈ ਹੋਈ ਬਾਣੀ ਹੈ। ਮੈਂ ਇੱਕ ਐਸੇ ਬਜ਼ੁਰਗ ਨੂੰ ਜਾਣਦਾ ਜਿਸ ਦੇ ਬਰਾਬਰ ਦਾ ਸਿੱਖ ਮੈਂ ਬਹੁਤ ਘੱਟ ਦੇਖੇ ਨੇ, ਜਦੋਂ ਮੈਂ ਉਹਨੂੰ ਪੁੱਛਿਆ ਕਿ ਤੁਸੀਂ ਅੰਮ੍ਰਿਤ ਕਦੋਂ ਛਕਿਆ ਸੀ, ਤਾਂ ਉਹਨਾਂ ਦਾ ਜਵਾਬ ਸੀਗਾ ਕਿ ਉਹ ਹੀ ਜਿਹੜਾ ਮਾਂ ਨੇ ਜਨਮ ਦੇ ਵੇਲੇ ਚਵੱਚੇ ਦੇ ਵਿੱਚੋਂ ਛਕਾਇਆ ਸੀ, ਉਹੀ ਅੰਮ੍ਰਿਤ ਛਕਿਆ।
ਇਹਨਾਂ ਨੂੰ ਅੰਮ੍ਰਿਤ ਦੀ ਕੌਨਸੈਪਟ ਪਤਾ ਨਹੀਂ, ਅੰਮ੍ਰਿਤ ਕੀ ਚੀਜ਼ ਹੈ। ਅੰਮ੍ਰਿਤ ਗੁਰੂ ਦੇ ਨਾਲ ਕਮਿਟਮੈਂਟ ਹੈ, ਪਲੈਜ ਹੈ, ਪਲੈਜ ਹੈ। ਉਹ ਤੁਸੀਂ ਉਹ ਗੁਰੂ ਦੇ ਵਾਸਤੇ ਸਾਰਾ ਕੁਝ ਵਾਰ ਦੇਣਾ ਆਪਣਾ, ਔਰ ਗੁਰੂ ਦੇ ਨਾਲ ਰਹਿਣਾ। ਗੁਰੂ ਗ੍ਰੰਥ ਹੈ ਤੁਹਾਡਾ ਗੁਰੂ, ਇਹਦੇ ਨਾਲ ਰਹਿਣਾ, ਇਹ ਹੀ ਅੰਮ੍ਰਿਤ ਹੈ। ਹੁਣ ਜੇ ਇਹ ਜਿਹੜਾ ਕਰਮ ਕਾਂਡ ਹੈ ਇਸ ਨੂੰ ਅੰਮ੍ਰਿਤ ਕਹਿਣ, ਜਾਂ ਜੋ ਰਸਮਾਂ ਹੈਗੀਆਂ ਅੰਮ੍ਰਿਤ ਦੀਆਂ, ਅੰਮ੍ਰਿਤ ਦੀ ਪਾਹੁਲ ਦੀ ਰਸਮ ਹੈ ਜਿਹੜੀ, ਉਸ ਨੂੰ ਅੰਮ੍ਰਿਤ ਕਹਿਣ, ਤਾਂ ਫਿਰ ਇਹਨਾਂ ਦੀ ਜਿਹੜੀ ਬੋਲੀ ਦੇ ਵਿੱਚ ਫਰਕ ਹੈ। ਸੋ ਮੈਂ ਦੇਖਿਆ ਵੀ ਇੱਕ ਸਟੇਜ ਦੇ ਉੱਤੇ ਆ ਕੇ ਇਹ ਕਹਿ ਰਹੇ ਸੀਗੇ ਕਿ ਜੀ ਆਹ ਬਾਣੀਆਂ ਦਾ ਜਿਹੜਾ ਹੈ ਨਾ, ਇਹ ਬੜਾ ਪ੍ਰੋਬਲਮ ਹੈ ਵੀ ਤਿੰਨ ਬਾਣੀਆਂ ਅੰਮ੍ਰਿਤ ਛਕਾਉਣ ਵੇਲੇ ਉੱਥੋਂ ਪੜ੍ਹੀਆਂ ਜਾਂਦੀਆਂ। ਸੋ ਮੈਂ ਉਹਨਾਂ ਨੂੰ ਇਹ ਪ੍ਰਪੋਜ਼ਲ ਦਿੱਤਾ। ਮੈਂ ਕਿਹਾ ਜੀ ਚਲੋ ਠੀਕ ਹੈ, ਤੁਸੀਂ ਇਹ ਕਰਨੀ ਹੋ। ਹੁਣ ਆਪਣਾ ਪ੍ਰੋਬਲਮ ਕੀ ਹੈ, ਆਪਣੇ ਵਿੱਚ ਤਲਖੀ ਫੈਲੀ ਹੋਈ ਹੈ ਕਿ ਜੀ ਇਹ ਦਸਮ ਗ੍ਰੰਥ ਦੇ ਬਰਖਿਲਾਫ਼ ਹੈ, ਦਸਮ ਗ੍ਰੰਥ ਦੇ ਹੱਕ ਦੇ ਵਿੱਚ ਹੈ। ਮੈਂ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਨੇ ਆਪਣੀ ਵੈਬਸਾਈਟ ਦੇ ਉੱਤੇ ਲਿਖ ਕੇ ਲਾਇਆ ਹੋਇਆ ਕਿ ਗੁਰਤੇਜ ਸਿੰਘ ਨੂੰ ਪੱਥਰ ਮਾਰ ਮਾਰ ਕੇ ਮਾਰਦੇ ਹੋਏ ਦਸਮ ਗ੍ਰੰਥ ਨੂੰ ਨਹੀਂ ਮੰਨਦਾ। ਯਾਨੀ ਕਿ ਇਸ ਤਰ੍ਹਾਂ ਦੀ ਤਲਖੀ ਫੈਲੀ ਹੋਈ ਹੈ ਸਾਡੀ ਕੌਮ ਦੇ ਵਿੱਚ। ਅਤੇ ਜਿਹੜੀਆਂ ਇਹ ਸਾਡੀ ਜਿਹੜੀ ਸਿਆਸੀ ਲੀਡਰਸ਼ਿਪ ਹੈ ਇਸਬ ਗੋਲ ਹੈ, ਇਹ ਤਾਂ ਕੁਛ ਨਹੀਂ ਫਰੋੜ ਸਕਦੇ ਤੁਸੀਂ। ਇਹ ਤਾਂ ਉਹ ਆਪੇ ਹੀ ਦੱਸਣ ਕਿ ਇੱਕ ਪਾਸੇ ਤੁਸੀਂ ਖਾਲਿਸਤਾਨ ਦੀਆਂ ਗੱਲਾਂ ਕਰਦੇ ਹੋ ਅਤੇ ਇੱਕ ਪਾਸੇ ਤੁਸੀਂ ਸਿੱਖ ਪੰਥ ਨੂੰ ਮੁੜ ਕੇ ਉਹਨਾਂ ਵਿਚਾਰਾਂ ਦੇ ਵਿੱਚ ਡੋਬਣਾ ਚਾਹੁੰਦੇ ਹੋ ਜਿਹੜੇ ਕਿ ਗੁਰੂ ਨੇ ਰਿਜੈਕਟ ਕੀਤੇ ਹੈ। ਜਿਹੜਾ ਗੁਰੂ ਕਹਿੰਦਾ ਹੈ ਕਿ ਛੋੜ ਚਲੇ ਹਮ ਕਿਛ ਨਾ ਲਿਆ, ਉਹ ਸਾਰਾ ਕੁਝ ਛੱਡ ਚੁੱਕੇ ਨੇ, ਤੁਸੀਂ ਉਹਨਾਂ ਦੇ 24 ਅਵਤਾਰਾਂ ਦੇ ਵਿੱਚ ਫਿਰ ਸਿੱਖਾਂ ਨੂੰ ਡੋਬਣਾ ਚਾਹੁੰਦੇ ਹੋ, ਇਹ ਕਿਸ ਤਰ੍ਹਾਂ ਦੀ ਵਿਡੰਬਣਾ ਹੈ, ਕੀ ਹੈ ਤੁਹਾਡਾ ਸੰਕਲਪ ਹੈ, ਕੀ ਤੁਹਾਡੀ ਵਿਚਾਰਧਾਰਾ ਹੈ। ਖੈਰ ਉਹ ਗੱਲ ਉਹ ਉਧਰਲੇ ਪਾਸੇ ਆਪਾਂ ਫੇਰ ਕਰਾਂਗੇ। ਸੋ ਇਹਨਾਂ ਦਾ ਜਿਹੜਾ ਮੈਂ ਦੇਖਿਆ ਕਿ ਇਹ ਲੋਕ ਸਿਰਫ ਇਸ ਦੇ ਉੱਤੇ ਅੜੇ ਹੋਏ ਸੀ ਵੀ ਇਹਨਾਂ ਨੂੰ ਫਿਕਰ ਸੀ, ਜੈਨੂਨ ਫਿਕਰ ਹੋ ਸਕਦਾ, ਕਿਉਂਕਿ ਮੈਨੂੰ ਬੇਈਮਾਨ ਨਹੀਂ ਲੱਗੇ ਉਹ, ਜੈਨੂਨ ਫਿਕਰ ਹੋ ਸਕਦਾ ਵੀ ਇਹ ਬਾਣੀਆਂ ਦਾ ਕੀ ਬਣੇਗਾ ਜੇ ਅਸੀਂ। ਤਾਂ ਮੈਂ ਉਹਨਾਂ ਨੂੰ ਪ੍ਰਪੋਜ਼ ਕੀਤਾ ਕਿ ਭਾਈ ਆਪਾਂ ਇਸ ਤਰ੍ਹਾਂ ਕਰ ਲੈਂਦੇ ਹਾਂ ਕਿ ਤੁਸੀਂ ਉਹ ਤਿੰਨ ਬਾਣੀਆਂ ਜਿਹੜੀਆਂ ਤੁਸੀਂ ਸਮਝੋ ਵੀ ਹੈਗੀਆਂ ਉਹਨਾਂ ਦੇ ਨਾਲ ਅੰਮ੍ਰਿਤ ਛਕਾਈ ਜਾਓ, ਜਿਹੜੇ ਲੋਕ ਨਹੀਂ ਮੰਨਦੇ ਉਹਨਾਂ ਨੂੰ ਦੂਸਰੀਆਂ ਜਿਹੜੀਆਂ ਜੋ ਵੀ ਉਹ ਸਮਝਦੇ ਨੇ ਵੀ ਇਹ ਗੁਰੂ ਬਾਣੀ ਹੈ ਉਸ ਦੇ ਨਾਲ ਅੰਮ੍ਰਿਤ ਛਕਾਈ ਜਾਣ। ਇਸ ਦੇ ਵਿੱਚ ਆਪਾਂ ਨੂੰ ਵੀ ਕੈਨ ਐਗਰੀ ਟੂ ਡਿਸਐਗਰੀ, ਆਪਸ ਦੇ ਵਿੱਚ ਭਰਾ ਹਾਂ ਅਸੀਂ, ਇੱਕ ਗੁਰੂ ਦੇ ਸਿੱਖ ਹਾਂ, ਸਾਨੂੰ ਇਸ ਦੇ ਵਿੱਚ ਵਿਰੋਧ ਨਹੀਂ ਚਾਹੀਦਾ, ਅਸੀਂ ਇੱਕ ਦੂਸਰੇ ਦਾ ਵਿਰੋਧ ਨਾ ਕਰੀਏ, ਕਮ ਸੇ ਕਮ ਤਲਖੀ ਪੈਦਾ ਨਾ ਕਰੀਏ। ਅਤੇ ਜਿਹੜੇ ਵਿਚਾਰ ਹਨਗੇ ਉਹ ਤੁਸੀਂ ਆਪਣੇ ਦਿੰਦੇ ਰਹੋ, ਅਸੀਂ ਆਪਣੇ ਦੇਵਾਂਗੇ, ਜੋ ਸੰਗਤ ਠੀਕ ਸਮਝੇਗੀ ਅਡੋਪਟ ਕਰ ਲਏਗੀ, ਅਤੇ ਇਹਨੂੰ ਟਾਈਮ ਦਿਓ ਇਸ ਗੱਲ। ਔਰ ਜਿਹੜਾ ਅਸਲੀ ਸਾਨੂੰ ਇਤਰਾਜ਼ ਹੈ ਉਹ ਇਹ ਹੈਗਾ, ਮੁੱਢਲਾ ਇਤਰਾਜ਼, ਕਿ ਤੁਸੀਂ ਕਹਿੰਦੇ ਹੋ ਵੀ ਇਹ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦੀ ਦਾ ਅਧਿਆਤਮਿਕ ਗ੍ਰੰਥ ਹੈ। ਇਹਨਾਂ ਦੀਆਂ ਹੈਡਲਾਈਨਸ ਲੱਗੀਆਂ ਹੋਈਆਂ ਅਖਬਾਰ ਮੇਰੇ ਕੋਲ ਸੀਗੇ, ਨਾਲ ਲੈ ਕੇ ਗਿਆ ਸੀ ਮੈਂ, ਵੀ ਆਹ ਦੇਖੋ ਤੁਸੀਂ ਆਹ ਗੱਲਾਂ ਕਹਿੰਦੇ ਹੋ, ਇਹ ਨਹੀਂ ਹੈਗਾ। ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਔਰ ਇਹ ਪਤਾ ਨਹੀਂ ਕਿਹਨੇ ਕਦੋਂ ਕਿਸ ਵੇਲੇ ਇਕੱਠਾ ਕੀਤਾ, ਕਿਹਦੀ ਲਿਖਤ ਹੈ, ਉਹਦੇ ਵਿੱਚ ਤਾਂ ਵਾਰ ਵਾਰ ਲਿਖਿਆ ਹੋਇਆ ਸ਼ਾਮ ਕਵੀ ਕਹਿੰਦਾ, ਰਾਮ ਕਵੀ ਕਹਿੰਦਾ, ਨਨੂਆ ਕਵੀ ਕਹਿੰਦਾ, ਫਲਾਣਾ ਕਵੀ ਕਹਿੰਦਾ, ਕਵੀਆਂ ਦੇ ਨਾਂ ਲਿਖੇ ਹੋਏ ਆ, ਅਤੇ ਉਹਨਾਂ ਨੂੰ ਤੁਸੀਂ ਗੁਰੂ ਸਾਹਿਬ ਦੀ ਲਿਖਤ ਕਿਸ ਤਰ੍ਹਾਂ ਅਸੀਂ ਮੰਨ ਲਈ ਹੈ। ਅਤੇ ਫਿਰ ਜਿਹੜੀ ਇਹਨਾਂ ਦੀ ਭਾਸ਼ਾ ਅਤੇ ਜੋ ਕੁਛ ਹੈ ਇਸ ਦੇ ਵਿੱਚ, ਇਹ ਸਾਰਾ ਕੁਛ ਸਾਖਤ ਮਤ ਦਾ ਦਿੱਤਾ ਹੋਇਆ ਹੈ। ਜਿਸ ਸਾਖਤ ਮਤ ਦੇ ਬਰਖਿਲਾਫ਼ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਘੱਟ ਤੋਂ ਘੱਟ 100 ਸ਼ਬਦ ਹਨਗੇ, ਘੱਟ ਤੋਂ ਘੱਟ। ਇੱਕ ਵਾਰੀ ਮੈਂ ਕਿਸੇ ਦੀ ਬੇਨਤੀ ਕੀਤੀ ਸੀ, 100-125 ਸ਼ਬਦ ਸਾਰੇ ਅਸੀਂ ਕੱਢ ਕੇ ਇੱਥੇ ਰੱਖੇ ਹੋਏ ਆ, ਮੇਰੇ ਕੋਲ ਇੱਥੇ ਪਏ ਆ। ਸੋ ਇਹ ਸਾਰੇ ਉਸ ਮਤ ਦੀ ਜਿਹੜਾ ਪ੍ਰਚਾਰ ਕਰਦਾ, ਉਸ ਨੂੰ ਅਸੀਂ ਕਿਵੇਂ ਗੁਰੂ ਦੇ ਬਰਾਬਰ ਅਧਿਆਤਮਿਕ ਗ੍ਰੰਥ ਮੰਨ ਲਈਏ। ਫਿਰ ਜਿਹੜਾ ਤੁਸੀਂ ਇਹਨੂੰ ਗੁਰੂ ਦੇ ਬਰਾਬਰ ਪ੍ਰਕਾਸ਼ ਕਰਦੇ ਹੋ, ਇਹ ਤੁਸੀਂ ਕਿਸੇ ਤਹਿਸੀਲਦਾਰ ਛੋਟਾ ਜਿਹਾ ਅਫਸਰ ਹੈ ਨਾ, ਉਹਦੇ ਤੁਸੀਂ ਦਫ਼ਤਰ ਜਾਂਦੇ ਰਹੋ, ਤੁਸੀਂ ਉਹ ਕੁਰਸੀ 'ਤੇ ਬੈਠਾ ਹੋਏਗਾ, ਤੁਸੀਂ ਇਹ ਸਾਹਮਣੇ ਬੈਠ ਕੇ ਗੱਲ ਕਰੋਗੇ, ਤੁਸੀਂ ਕੁਰਸੀ ਚੁੱਕ ਕੇ ਉਹਦੇ ਬਰਾਬਰ ਬੈਠ ਕੇ ਦਿਖਾ ਦਿਓ ਜਰਾ, ਮੈਨੂੰ ਤੁਹਾਨੂੰ ਪਤਾ ਲੱਗ ਜਾਊ ਵੀ ਕੀ ਚੀਜ਼ ਕੀ ਕਰਦੇ। ਉਹ ਸਾਡਾ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਡਾ ਗੁਰੂ ਹੈ, ਇਹ ਸਾਡੀ ਡੈਸਟਨੀ ਦੇ ਉੱਤੇ ਪ੍ਰਜ਼ਾਈਡ ਕਰ ਰਿਹਾ, ਸਾਡੇ ਗੁਰਦੁਆਰਿਆਂ ਦੇ ਵਿੱਚ, ਸਾਡੇ ਧਾਰਮਿਕ ਸਥਾਨਾਂ ਦੇ ਵਿੱਚ, ਇਹ ਇਸ ਦੀ ਸਰਦਾਰੀ ਹੈ, ਇਹ
सॉवरन है, ये अकाल पुरख का रिप्रजेंटेटिव है, ये अकाल पुरख की बाणी है, पोथी है, जेडे परमेश्वर का थान है, इसको असी किस तरह नाल इसके बराबर असी किस तरह किसी टॉलरेट कर लीए, तो ये गल्लां असी छड़ दी, इस दे उत्ते राजी हो गए। हुण जिस वेले ये राजी हो गए फिर मैं सोचा भी ये तो जल्दी मन गया भी कि कोई गलती ना रह गई, मेरे कहने दे विच मैं फिर उन्होंने रिपीट किया, तीन वारी रिपीट किया, इस दूसरे सरदार दलबीर सिंह होर सारे बैठे सुनते सीगे, मैं क्या भी देखो भाई हुण ये गल पक्की है ना, हाँ कहिंदे हाँ ठीक है, मैं कहा जी असीं इस दे सहमत हाँ। और उन्होंने फिर एक बार पूछा भी गुरदर्शन सिंह होरां नूं भी तुसीं भी सहमत हो, यानी कि दिस वॉज थोरली डिस्कस्ड एंड एग्रीड टू, और अगले दिन उन्होंने वास्ते मुश्किल सी इस दे उत्ते वापस जाना क्योंकि अग्री हो गया सीगा। उन्होंने उस तो बाद इत्थे हिंदुस्तान दे विच टैलीफोन करने शुरू किए है, और शाम के 8-9 बजे ताईं वो टैलीफोन करते रहे हैं, मुमकिन है कि उन्होंने कन्वे किया होएगा भी आ साड़ी इस गल दे उत्ते निबड़दी है, और ये ठीक सी पंथ के हक के विच सी कि साड़ी तलखी खत्म होंगी, लेकिन वो मेरे ख्याल से उन्होंने इतों फीडबैक मिली होएगी कि बिल्कुल गलत है। हरभजन सिंह का टैलीफोन उत्थे आया सी, जिसने कहा भी ये किहड़े विद्वान है जिहड़े तुसीं समझदे हो, ये तां एवें ही है, इन्हां तां कोई तल, हालांकि वह सारी यूनिवर्सिटियां दे पढ़े हुए आ और बड़े अच्छे थीसिस वगैरह उन्होंने हैगे इन्हां विषयां दे उत्ते, प्रिंसिपल वरियाम सिंह सीगा वो बड़ा गुरमुख आदमी है, कोई ऐसी गल नहीं भी उन्हां नूं अज्ञानता की कोई गल नहीं है, तो इन्हां लोकां ने भाप लिया भी ये सानू डिसओन कर देंगे और साढ़े बरखिलाफ़ प्रचार करे गदार कहे जे असी यह गल मन ली। मैनू तो यह लगता है भी ये मेरी गैस है, मतलब यानी सरकमस्टांसिस तो मैं इसका कंकलूजन कढ़ रहा कि इस करके ये अगले दिन उत्थे नहीं आए। थैंक यू सर, तुसीं सानूं गलबात कीती। वेलकम, थैंक यू सो मच।